ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਯੂਟਿਊਬ ਚੈਨਲ ਮੀਤ ਅਕੈਡਮੀ ਦੇ ਉੱਤੇ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਤੁਹਾਡੇ ਲਈ, ਕਿਉਂਕਿ ਪੰਜਾਬ ਦੇ ਵਿੱਚ ਇੱਕ ਹੋਰ ਰਿਕਰੂਟਮੈਂਟ ਦਾ ਨੋਟੀਫਿਕੇਸ਼ਨ ਆਊਟ ਹੋ ਚੁੱਕਿਆ ਹੈ। ਤੁਹਾਨੂੰ ਪਤਾ ਆ ਕਿ ਵੈਕੈਂਸੀਜ਼ ਹੁਣ ਆਉਣੀਆਂ ਹੀ ਹੈ, ਅਤੇ ਇਹ ਜਿਹੜਾ ਨੋਟੀਫਿਕੇਸ਼ਨ ਆ, ਆਈ ਥਿੰਕ ਫੋਰਥ ਨੋਟੀਫਿਕੇਸ਼ਨ ਇਹ ਆਊਟ ਹੋ ਚੁੱਕਾ, ਐਜੂਕੇਸ਼ਨ ਡਿਪਾਰਟਮੈਂਟ ਦਾ ਥਰਡ ਹੈ ਹੋਊਗਾ। ਵੈਸੇ ਜਿਹੜਾ ਵਾ ਰਿਕਰੂਟਮੈਂਟ ਦੀ ਆਪਾਂ ਗੱਲ ਕਰੀਏ ਤਾਂ ਚੌਥਾ ਨੋਟੀਫਿਕੇਸ਼ਨ ਇਹ ਆਊਟ ਹੋ ਚੁੱਕਿਆ ਹੈ। ਕਿੱਦਾਂ ਅਪਲਾਈ ਕਰਨਾ, ਐਲੀਜੀਬਿਲਟੀ ਕੀ ਇਹਨਾਂ ਨੇ ਦੱਸੀ ਆ, ਵੈਕੈਂਸੀਜ਼ ਕਿਹੜੀਆਂ ਆਊਟ ਹੋਈਆਂ, ਮੈਂ ਤੁਹਾਨੂੰ ਸਾਰਾ ਬਰੀਫ 'ਚ ਦੱਸਾਂ ਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਤੁਸੀਂ ਚਾਹੁੰਦੇ ਹੋ ਇਸੇ ਤਰ੍ਹਾਂ ਹਰ ਵੈਕੈਂਸੀ ਦੀ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ, ਤਾਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ। ਇਹਦੇ ਨਾਲ ਤੁਹਾਨੂੰ ਫ੍ਰੀ ਵਿੱਚ ਨੋਟੀਫਿਕੇਸ਼ਨ ਆਉਂਦੇ ਰਹਿਣਗੇ ਜਦ ਵੀ ਮੈਂ ਤੁਹਾਡੇ ਲਈ ਕੋਈ ਨਵੀਂ ਜਾਣਕਾਰੀ ਲੈ ਕੇ ਆਵਾਂਗੀ। ਦੱਸਣਾ ਚਾਹਾਂਗੀ ਇਸ ਰਿਕਰੂਟਮੈਂਟ ਤੋਂ ਇਲਾਵਾ 10 ਤੋਂ 12 ਨਵੇਂ ਨੋਟੀਫਿਕੇਸ਼ਨ ਆਏ ਆ, ਉਹ ਮੈਂ ਆਪਣੀ ਆਫੀਸ਼ੀਅਲ ਵੈਬਸਾਈਟ 'ਤੇ ਅਪਡੇਟ ਕਰ ਦਿੱਤੇ ਆ, www.glory.com, ਜਿਹਦੇ ਵਿੱਚ 7-8 ਨੋਟੀਫਿਕੇਸ਼ਨ ਪੰਜਾਬ ਦੇ ਆ ਔਰ 3-4 ਨੋਟੀਫਿਕੇਸ਼ਨ ਸੈਂਟਰਲ ਗਵਰਨਮੈਂਟ ਦੀ ਜੋਬ ਦੇ ਆ। ਉਹ ਤੁਸੀਂ ਵੈਬਸਾਈਟ 'ਤੇ ਹੁਣੇ ਜਾਓ, ਜਲਦੀ ਚੈੱਕ ਕਰ ਲਿਓ ਤਾਂ ਕਿ ਕੋਈ ਵੀ ਮੌਕਾ ਤੁਹਾਡੇ ਹੱਥੋਂ ਨਿਕਲ ਨਾ ਜਾਵੇ। ਠੀਕ ਹੈ, ਫਿਲਹਾਲ ਆਪਾਂ ਗੱਲ ਕਰਾਂਗੇ ਜਿਹੜੀ ਰਿਕਰੂਟਮੈਂਟ ਆਊਟ ਹੋਈ ਹੈ, ਨਵਾਂ ਨੋਟੀਫਿਕੇਸ਼ਨ ਉਹਦੇ ਬਾਰੇ, ਕਿੱਦਾਂ ਤੁਸੀਂ ਅਪਲਾਈ ਕਰਨਾ, ਕਿਹੜੀ ਕਿਹੜੀ ਵੈਕੈਂਸੀਜ ਐਜੂਕੇਸ਼ਨ ਡਿਪਾਰਟਮੈਂਟ ਨੇ ਇੱਥੇ ਆਊਟ ਕੀਤੇ ਆ। ਤਾਂ ਸਭ ਤੋਂ ਵਧੀਆ ਗੱਲ ਹੈ, ਇਸ ਵੈਕੈਂਸੀਜ਼ ਦੇ ਲਈ ਸਾਰੇ ਹੀ ਅਪਲਾਈ ਕਰ ਸਕਦੇ। ਜਿਹੜਾ ਹੁਣ ਨੋਟੀਫਿਕੇਸ਼ਨ ਆਇਆ ਉਹਦੇ ਵਾਸਤੇ ਆਪਾਂ ਗੱਲ ਕਰ ਰਹੇ ਹਾਂ, ਇਹਦੇ ਲਈ ਸਾਰੇ ਕੈਂਡੀਡੇਟ ਜਿਹੜੇ ਆ ਅਪਲਾਈ ਕਰ ਸਕਦੇ, ਜਿਹੜੇ ਕਿ ਇਲੀਜੀਬਲ ਹੋਣਗੇ। ਠੀਕ ਹੈ, ਪਹਿਲਾਂ ਆਪਾਂ ਗੱਲ ਕਰਾਂਗੇ ਵੈਕੈਂਸੀਜ਼ ਕਿਹੜੀ ਕੈਟੇਗਰੀ ਲਈ ਕਿੰਨੀਆਂ ਹੈ। ਦੇਖੋ, ਜਨਰਲ ਦੇ ਲਈ 343 ਪੋਸਟ ਆਊਟ ਹੋਈਆਂ, ਐੱਸਸੀ ਦੇ ਲਈ 88 ਪੋਸਟ ਆਊਟ ਹੋਈਆਂ। ਠੀਕ ਹੈ, ਐੱਸਟੀ ਲਈ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ 88 ਲਈ, ਸਾਬਕਾ ਫੌਜੀ ਲਈ 18 ਪੋਸਟ ਆਊਟ ਹੋਈਆਂ। ਅਨੁਸੂਚਿਤ ਜਾਤੀ ਦੀ ਜੇ ਆਪਾਂ ਗੱਲ ਕਰੀਏ, ਠੀਕ ਹੈ, ਉਸ ਤੋਂ ਬਾਅਦ ਅਨੁਸੂਚਿਤ ਜਾਤੀ ਜਿਹੜੇ ਖਿਡਾਰੀ ਨੇ, ਅਗਰ ਉਹ ਵੀ ਅਪਲਾਈ ਕਰਨਾ ਚਾਹੁੰਦੇ ਨੇ ਅਲੱਗ ਅਲੱਗ ਕੈਟਾਗਰੀ ਵਾਈਜ਼, ਉਹਨਾਂ ਦੇ ਲਈ 9 ਪੋਸਟ ਆਊਟ ਹੋਈਆਂ ਆ। ਉਸ ਤੋਂ ਬਾਅਦ ਪਛੜੀਆਂ ਸ਼੍ਰੇਣੀਆਂ ਵਾਸਤੇ 88, ਪਛੜੀਆਂ ਸ਼੍ਰੇਣੀਆਂ ਸਾਬਕਾ ਫੌਜੀ ਲਈ 17 ਵੈਕੈਂਸੀਆਂ। ਜੇ ਖਿਡਾਰੀ ਜਨਰਲ ਕੈਟਾਗਰੀ ਦੇ ਅਪਲਾਈ ਕਰਨਾ ਚਾਹੁੰਦੇ, ਉਹਨਾਂ ਲਈ 17 ਜਿਹੜੀ ਰਿਜ਼ਰਵਡ ਕੈਟਾਗਰੀ ਇਹਨਾਂ ਨੇ ਦੱਸੀ ਹੋਈ ਹੈ। ਉਸ ਤੋਂ ਬਾਅਦ ਆਜ਼ਾਦੀ ਘੁਲਾਟੀ ਵਾਸਤੇ 9 ਵੈਕੈਂਸੀਆਂ, ਸਾਬਕਾ ਫੌਜੀ ਜਨਰਲ ਦੇ ਲਈ 62 ਵੈਕੈਂਸੀਆਂ ਆ। ਉਸ ਤੋਂ ਬਾਅਦ ਅੰਗਹੀਨ ਕੈਂਡੀਡੇਟਸ ਲਈ ਅਲੱਗ ਪੋਸਟਾਂ ਇਹਨਾਂ ਨੇ ਆਊਟ ਕੀਤੀਆਂ ਹੋਈਆਂ ਆ, ਤੁਸੀਂ ਦੇਖ ਸਕਦੇ ਹੋ ਅਲੱਗ ਜਿਹੜੀ ਰਿਜ਼ਰਵਡ ਰੱਖੀਆਂ ਹੋਈਆਂ ਇਹਨਾਂ ਨੇ, 35 ਦੇ ਕਰੀਬ ਪੋਸਟ ਆ। ਉਸ ਤੋਂ ਬਾਅਦ EWS ਯਾਨੀ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਜਿਹੜੇ ਜਨਰਲ ਕੈਟਾਗਰੀ ਦੇ, ਉਹਨਾਂ ਲਈ 88 ਪੋਸਟਾਂ ਆਊਟ ਕੀਤੀਆਂ ਗਈਆਂ ਆ। ਟੋਟਲ ਪੋਸਟਾਂ ਹੀ ਆਊਟ ਕੀਤੀਆਂ ਗਈਆਂ 880। ਠੀਕ ਹੈ, ਆਖਰੀ ਤਰੀਕ ਵੈਸੇ ਇਹਨਾਂ ਨੇ ਹਜੇ ਜਿਹੜੀ ਦੱਸੀ ਹੋਈ ਆ ਉਹ 20 ਮਾਰਚ ਆ। ਆਈ ਥਿੰਕ ਇਹ ਵਧੂੰਗੀ, ਕਿਉਂਕਿ ਇਹਨਾਂ ਨੇ ਇਹ ਬੋਲਿਆ ਸੀਗਾ ਲਿੰਕ ਜਿਹੜਾ ਐਕਟੀਵੇਟ ਹੋ ਜੂਗਾ ਉਹ 29 ਫਰਵਰੀ ਨੂੰ ਹੋਊਗਾ। ਤੁਹਾਨੂੰ ਪਤਾ ਹੈ ਅੱਜ 2-3 ਤਰੀਕ ਹੋ ਚੁੱਕੀ ਹੈ, ਸੋ ਨੋਟੀਫਿਕੇਸ਼ਨ ਹਜੇ ਇਹਨਾਂ ਨੇ ਅੱਜ ਹੀ ਆਊਟ ਕੀਤਾ ਹੈ ਕੰਪਲੀਟ। ਠੀਕ ਹੈ, ਤਾਂ ਟਾਈਮ ਜੋ ਹੋਰ ਵੀ ਤੁਹਾਨੂੰ ਦੇਣਗੇ, 880 ਪੋਸਟਾਂ ਆ। ਇਹ ਜਿਹੜੀ ਪੋਸਟਾਂ ਆ ਅੰਗਰੇਜ਼ੀ ਮਾਸਟਰ ਔਰ ਮਿਸਟਰੈਸ ਵਾਸਤੇ ਇਹਨਾਂ ਨੇ ਆਊਟ ਕੀਤੀ ਹੈ, ਜਿਹਦੇ ਲਈ ਸਾਰੇ ਅਪਲਾਈ ਕਰ ਸਕਦੇ ਆ। ਜਿਹਨਾਂ ਨੇ ਦੇਖੋ ਗ੍ਰੈਜੂਏਸ਼ਨ ਜਿਹੜੀ ਕੀਤੀ ਹੋਈ ਹੈ ਵਿਦ 45% ਮਾਰਕਸ ਦੇ ਨਾਲ, ਉਹ ਕੈਂਡੀਡੇਟਸ ਇੱਥੇ ਅਪਲਾਈ ਕਰ ਸਕਦੇ ਨੇ। ਠੀਕ ਹੈ, ਜਨਰਲ ਕੈਟਾਗਰੀ ਦੇ ਲਈ ਇਹਨਾਂ ਨੇ ਦੱਸਿਆ ਹੋਇਆ, ਔਰ 40% ਜਿਹੜੇ ਆ ਉਹ ਇਹਨਾਂ ਨੇ ਦੱਸਿਆ SC ਦੇ ਲਈ, ST ਲਈ ਔਰ OBC ਕੈਟਾਗਰੀ ਦੇ ਲਈ, ਬੈਕਵਰਡ ਕਲਾਸਿਸ ਔਰ ਫਿਜ਼ੀਕਲੀ ਹੈਂਡੀਕੈਪ ਦੇ ਲਈ 40% ਮਾਰਕਸ ਸੀਗਾ। ਜਨਰਲ ਕੈਟਾਗਰੀ ਦੇ ਲਈ ਗ੍ਰੈਜੂਏਸ਼ਨ ਦੇ ਨਾਲ 45% ਜੇ ਹੈਗੇ ਤਾਂ ਤੁਸੀਂ ਜਿਹੜਾ ਅਪਲਾਈ ਕਰ ਸਕਦੇ ਆ। ਠੀਕ ਹੈ, ਬਾਕੀ ਇਹਨਾਂ ਨੇ ਇਹ ਵੀ ਅਲੱਗ ਅਲੱਗ ਕੈਟਾਗਰੀ ਦੱਸੀ ਹੋਈ, ਤੁਸੀਂ ਪੜ੍ਹ ਲਿਓ। ਠੀਕ ਹੈ, BEd ਦੇਖੋ ਰਿਕੋਗਨਾਈਜ਼ ਯੂਨੀਵਰਸਿਟੀ ਤੋਂ ਤੁਸੀਂ ਕੀਤੀ ਹੋਈ ਹੈ, ਇੰਗਲਿਸ਼ ਸਬਜੈਕਟ ਦੇ ਨਾਲ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਸਿਲੈਕਸ਼ਨ ਪ੍ਰੋਸੀਜਰ ਵਿੱਚ ਇਹਨਾਂ ਨੇ ਦੇਖੋ ਦੱਸਿਆ ਹੋਇਆ ਆ ਕਿ ਤੁਹਾਡਾ ਜਿਹੜਾ 150 ਨੰਬਰ ਦਾ ਜਿਹੜਾ ਟੈਸਟ ਲਿੱਤਾ ਜਾਊਗਾ। ਠੀਕ ਹੈ, ਬਾਕੀ ਤੁਸੀਂ ਪੂਰਾ ਨੋਟੀਫਿਕੇਸ਼ਨ ਪੜ੍ਹ ਲੈਣਾ। ਜਿਹੜੇ ਇਹਨਾਂ ਨੇ ਵੀ ਦੱਸਿਆ ਹੋਇਆ ਕਿ PSTET ਦੇ ਸੈਕਿੰਡ ਦੇ ਜਿਹੜੇ ਨੰਬਰ ਹੈ ਉਹ ਮੈਰਿਟ ਦੇ ਵਿੱਚ ਜਿਹੜੇ ਅਕਾਊਂਟ ਨਹੀਂ ਕੀਤੇ ਜਾਣਗੇ, ਇਹ ਵੀ ਤੁਸੀਂ ਧਿਆਨ ਰੱਖਿਓ। ਉਹਦੇ ਹਿਸਾਬ ਨਾਲ ਤੁਸੀਂ ਅਪਲਾਈ ਕਰ ਲੈਣਾ। ਜਿਹੜੀ ਇਹਦੀ ਤਨਖਾਹ ਆ ਉਹਨਾਂ ਨੇ ਦੱਸਿਆ 10,300 ਜਿਹੜੀ ਆ ਸਟਾਰਟਿੰਗ ਤੁਹਾਡੀ ਸੈਲਰੀ ਰਹੇਗੀ। 18 ਤੋਂ 37 ਸਾਲ ਤੁਹਾਡੀ ਉਮਰ ਹੈ, ਤੁਸੀਂ ਅਪਲਾਈ ਕਰ ਸਕਦੇ ਆ। ਪਲੱਸ ਜਿਹੜਾ ਰਿਲੈਕਸੇਸ਼ਨ ਜਿਹੜਾ ਇਹਨਾਂ ਨੇ ਨਾਲ ਤੁਹਾਨੂੰ ਦੱਸਿਆ ਹੋਇਆ, ਰਿਲੈਕਸੇਸ਼ਨ ਤੁਹਾਨੂੰ ਦਿੱਤਾ ਜਾਊਗਾ। ਔਰ ਜਨਰਲ ਕੈਟਾਗਰੀ ਦੇ ਲਈ ਔਰ ਅਦਰਸ ਦੇ ਲਈ ₹1,000 ਐਪਲੀਕੇਸ਼ਨ ਦੀ ਫੀ ਹੈ, ਰਿਜ਼ਰਵ ਕੈਟਾਗਰੀ ਲਈ 500, ਸਾਬਕਾ ਸੈਨਿਕ ਦੇ ਲਈ ਕੋਈ ਵੀ ਐਪਲੀਕੇਸ਼ਨ ਦੀ ਫੀਸ ਤੁਸੀਂ ਪੇ ਨਹੀਂ ਕਰਨੀ ਹੈ। ਮੈਂ ਤੁਹਾਨੂੰ ਇਹਦਾ ਡਾਇਰੈਕਟ ਲਿੰਕ ਦੇ ਦਾਂਗੀ, ਉੱਥੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਵੀ ਪੜ੍ਹ ਲਓ, ਔਨਲਾਈਨ ਅਪਲਾਈ ਵੀ ਕਰ ਸਕਦੇ। ਤੁਹਾਡਾ ਕੋਈ ਕੁਐਸਚਨ ਹੈ, ਕੁਛ ਸਮਝ ਨਹੀਂ ਆ ਰਿਹਾ, ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਫਰੈਂਡਸ ਨਾਲ। ਧੰਨਵਾਦ।